अस्सलाम वालेकुम दोस्तों, मेरा नाम है तहजीब अहमद। मैं उम्मीद करना के खैरियत नाल होवोगे ते तुसी वेखदे पे हो एम टी ए क्रिएटर चैनल। अज दे एक्सपैरिमेंट आसे सानू जिहड़ी चीज दी जरूरत है वह मैं तुहानू दसना। पहले नंबर ते चुटकी वजांदे ही इत्थे वारी वारी हर शह आंदी जाएगी। पहले नंबर ते चीज जिहड़ी हाजिर होवे, टेबल आ गया साडा। हुण चुटकी वजांदे आ, अगली शह कड़ी आंदी ओह वी तुहानू खाने। बहन आस्ते स्टूल आ गया, स्टूल आ गया ते बह जाने। हुण अगली वीडियो च साडा जिहड़ा काम है ओह बह के करन वाला। आस्ते सानू जरूरत पएगी एक परमानेंट बोर्ड मार्कल दी, ते मैं इंज हत्थ करांगा ते मेरे हाल आपे ही उड़ के आ जाएगा। वेंदे वे जी वेंदे सी एवें ही बोर्ड मार्कल आ गया। इस तू बाद अगली ट्रिक इहदे आस्ते सानू जरूरत पएगी एक लैटर दी, ए वी मैं इंज हत्थ करांगा ते मेरे हाल आ जाएगा। वेंदे वे हो तुसी, है कि नहीं जादू। उस तू बाद सब तू पहला ए परमानेंट बोर्ड मार्कल है, इहदा ढक्कन ला लवांगे असीं। इहनू इहदे मार्कल दे अगे अग ला के वेखांगे इहदे च अग लगदी है कि नहीं। वाह, जिवें कि तुसीं वेख सकदे हो इहदे इहदे च अग लगदी पई, इहनू असीं मोमबत्ती आर इस्तेमाल कर सकने आ। लेकिन एक चीज का ख्याल रखना, इहनू जलाण तों बाद इह लिखण दे काबल नहीं रहेगा। ਤੁਸੀਂ ਵੇਖ ਸਕਦੇ ਹੋ ਚੰਗੀ ਭਲੀ ਅੱਗ ਲੱਗੀ ਹੈ। ਅਸੀਂ ਲਾਈਟਾਂ ਬੰਦ ਕਰ ਦਿਆਂਗੇ ਤਾਂ ਕਿ ਬਾਹਰ ਸਕੀ ਇਹਦੀ ਕਿੰਨੀ ਕੁ ਰੋਸ਼ਨੀ। ਚੁਟਕੀ ਵਜਾਉਂਦੇ ਲਾਈਟ ਬੰਦ ਹੋ ਜਾਏਗੀ, ਇਹਨੂੰ ਮੋਮਬੱਤੀ ਅੰਗਰ ਵੀ ਇਸਤੇਮਾਲ ਕਰ ਸਕਦੇ ਹਾਂ। ਹੁਣ ਚੁਟਕੀ ਵਜਾਉਂਦੇ ਲਾਈਟ ਬੰਦ ਆਨ ਹੋ ਜਾਏਗੀ, ਮੋਮਬੱਤੀ ਅੰਗਰ ਇਸਤੇਮਾਲ ਹੋ ਜਾਂਦੀ ਹੈ। ਹੁਣ ਇਹਨੂੰ ਬੁਝਾ ਦਿੰਦੇ ਹਾਂ, ਅਗਲੀ ਟਰਿੱਕ ਵੱਲ ਚੱਲਦੇ ਹਾਂ। ਹੁਣ ਇਹ ਲਿਖਣ ਦੇ ਕਾਬਲ ਨਹੀਂ ਰਹੀ ਜਾਂਦੇ, ਅੱਗੂ ਸਾਰਾ ਜਲ ਚੁੱਕਿਆ। ਇਹ ਵੇਖ ਸਕਦੇ ਹੋ ਝੜ ਗਿਆ ਸਾਰਾ। ਹੁਣ ਇਹਦਾ ਇਧਰੋਂ ਕੰਮ ਮੁੱਕ ਗਿਆ, ਮੈਂ ਇਹਦੇ ਪਿੱਛੋਂ ਆਇਆ ਖੋਲਾਂਗਾ। ਇਹਦੇ ਵਿੱਚ ਜਿਹੜਾ ਫੋਰਮ ਹੈ ਉਹਦੀ ਜ਼ਰੂਰਤ ਹੈ ਮੈਨੂੰ। ਫੋਰਮ ਕੱਢਣ ਵਾਸਤੇ ਇੰਝ ਹੱਥ ਕਰਨਾ, ਇਹਨੂੰ ਮੈਂ ਜਮਾਰਨਾ ਐਵੇਂ ਦੇ ਵੇ ਜਿਵੇਂ ਆ ਗਿਆ। ਹੁਣ ਇਹਦੇ ਵਾਸਤੇ ਇਹਦੀ ਟ੍ਰਿਕ ਵਹਾਉਣ ਵਾਸਤੇ ਮੈਨੂੰ ਇੱਕ ਖਾਲੀ ਬੋਤਲ ਦੀ ਲੋੜ ਪੈਣੀ ਹੈ। ਇੰਝ ਹੱਥ ਕਰਾਂਗਾ ਮੇਰੇ ਵੱਲ ਖਾਲੀ ਬੋਤਲ ਆ ਜਾਏਗੀ। ਵੇਖਦੇ ਪਏ ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੈਂ ਤੁਹਾਨੂੰ ਵਹਾਉਣਾ ਚਾਹੁੰਦਾ ਉਹਦੇ ਵਾਸਤੇ ਮੈਨੂੰ ਇਹ ਸਟਿੱਕਰ ਇਹਦਾ ਲਾਉਣਾ ਪੈਣਾ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਇਹਨੂੰ ਮੈਂ ਲਾ ਲਿਆ। ਇਹਦੇ ਵਿੱਚ ਪਾ ਦੇਣਾ ਇਹ ਮਾਰਕਰ, ਇਹਨੂੰ ਇਹਨੂੰ ਉੱਤੋਂ ਕਰ ਲੈਣਾ ਬੰਦ ਤੇ ਇਹਨੂੰ ਹਿਲਾਉਣਾ। ਇਹਨੂੰ ਅਸੀਂ ਇੰਜ ਵੀ ਹਿਲਾ ਸਕਦੇ ਹਾਂ। ਇਹਨੂੰ ਹਿਲਾਉਣ ਦਾ ਮਕਸਦ ਇਹ ਵੇ ਜਿਹੜੀ ਇਹਦੇ ਵਿੱਚ ਇੰਕ ਹੈ ਇਹ ਅਸੀਂ ਇਹਦੇ ਬੋਤਲ ਦੇ ਨਾਲ ਲਾਉਣੀ ਹੈ, ਜਾਂ ਇਹਨੂੰ ਇੰਜ ਵੀ ਹਿਲਾ ਸਕਦੇ ਹਾਂ। ਜੇ ਤਾਂ ਤੁਸੀਂ ਬੋਰ ਹੋ ਜਾਵੋ ਤੇ ਆਪਣੇ ਕਿਸੇ ਫਰੈਂਡ ਨੂੰ ਵੀ ਬੁਲਾ ਸਕਦੇ ਹੋ। ਅਸੀਂ ਮੈਂ ਬੁਲਾਵਾਂਗਾ ਮਲਕ ਤਨਵੀਰ ਬੋਸ ਸਾਹਿਬ ਨੂੰ, ਮਲਕ ਸਾਹਿਬ ਨੂੰ। ਸਾਹਿਬ ਆ ਗਏ ਨੇ, ਮਲਕ ਸਾਹਿਬ ਨੀਵੇਂ ਹੋ ਥੋੜਾ, ਅਸੀਂ ਇਹਨੂੰ ਇੰਜ ਵੀ ਮਿਕਸ ਕਰ ਸਕਦੇ ਹਾਂ, ਇੰਜ ਤੇਜ਼ ਤੇਜ਼ ਨਾਲ ਵੀ ਮਾਰ ਸਕਦੇ ਹਾਂ। ਮਲਕ ਸਾਹਿਬ ਅੱਗੇ ਹੱਥ ਕਰੋ, ਅਸੀਂ ਇਹਦੇ ਨਾਲ ਕਿਸੇ ਨੂੰ ਸਜ਼ਾ ਵੀ ਦੇ ਸਕਦੇ ਹਾਂ। ਹੁਣ ਇਹ ਇੰਕ ਨੂੰ ਬਾਹਰ ਕੱਢ ਦਿਆਂਗੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਇਹ ਕਾਫੀ ਜ਼ਿਆਦਾ ਇੰਕ ਬੋਤਲ ਦੇ ਵਿੱਚ ਇਕੱਠੀ ਹੋ ਗਈ ਹੈ। ਹੁਣ ਇਹਦੇ ਉੱਤੇ ਲਾਵਾਂਗੇ ਅੱਗ। ਓ ਭਾਈ ਜਾਨ, ਇਹਦੇ ਸੇਕ ਨਾਲ ਇਹਦਾ ਢੱਕਣ ਵੀ ਫਿਸ ਗਿਆ। ਠੀਕ ਹੈ, ਤੇ ਇਹ ਹੋਇਆ ਕਿਵੇਂ? ਮੈਂ ਹੁਣ ਇਹਦੇ ਆ ਲਾਨੇ ਆ। ਇਹ ਵੇ ਇੱਕ ਪਰਮਾਨੈਂਟ ਮਾਰਕਰ, ਕਿਸੇ ਵੀ ਚੀਜ਼ ਨੂੰ ਪਰਮਾਨੈਂਟ ਕਰਨ ਵਾਸਤੇ ਐਲਕੋਹਲ ਦੀ ਜ਼ਰੂਰਤ ਪੈਂਦੀ ਹੈ। ਐਲਕੋਹਲ ਫਲੈਮੇਬਲ ਹੁੰਦਾ, ਯਾਨੀ ਕਿ ਐਲਕੋਹਲ ਨਾਲ ਜਲਾਇਆ ਜਾ ਸਕਦਾ, ਜਲਦਾ।
इस वजह तो इन्हें बेच अग लगी। एक्सपेरिमेंट तुसी भी कर सकते हो, तुसा एक ही एक्सपेरिमेंट करना वो मैं तुहानू दसना। तुसा सब तू पहला ऐ ते खराब हो गया, इन्हू जलाया इन्हें उत्ते अग लाई सी, तुसा एक नवा परमानेंट मार्कर ले लेना। उन्दे नाल की करना है, उन्हू इंज अपनी उंगल ते निशान ला लेना, ठीक है। निशान ला के मेरे वीडियो के थले सबसक्राइब आंदा होना, सबसक्राइब बटन के उत्ते हाथ लाना, ठीक है। जिनी देर तुसी ऐ लाओगे उन्नी देर सबसक्राइब होएगा, उदो सबसक्राइब होएगा। जे तुसी मार्कल नहीं लाओगे तो सबसक्राइब नहीं होएगा। चलो चेक करने हैं, चेक करके वेखो हुंदा है कि नहीं। मिलने हैं अगली किसी नवी वीडियो दे विच। उन्नी देर तक पाकिस्तान जिंदाबाद।